ਪ੍ਰੋਪਰਟੀ ਆ ਸਾਨੂੰ ਪਈ ਆ 1,08,000 ਰੁਪੀਸ ਦੇ ਵਿੱਚ। ਇੱਥੇ ਸਾਡਾ ਜਿਮ ਦਾ ਸੈਟਅਪ ਲੱਗੂਗਾ ਸਾਰਾ। ਇਸ ਜਗ੍ਹਾ ਤੇ ਅਸੀਂ ਲੈਣ ਜਾ ਰਹੇ ਹਾਂ ਗਰੋਸਰੀ ਦਾ ਸਮਾਨ ਲੈਣ, ਕਿਉਂਕਿ ਘਰ ਦੇ ਵਿੱਚ ਕੋਈ ਸਮਾਨ ਹੈ ਨਹੀਂ। ਇਹ ਜਿਹੜੀ ਪ੍ਰੋਪਰਟੀ ਆ ਸਾਨੂੰ ਪਈ ਆ 45 ਡੇਜ਼ ਲਈ 1,08,000 ਰੁਪੀਸ ਦੇ ਵਿੱਚ। ਸੋ ਆਓ ਪਹਿਲਾਂ ਤੁਹਾਨੂੰ ਪ੍ਰੋਪਰਟੀ ਦਾ ਵਿਊ ਦਿਖਾਉਂਦੇ ਆ। ਸੋ ਇਹ ਆ ਮੇਨ ਐਂਟਰੈਂਸ। ਇਹ ਰੂਮ ਦੇ ਨਾਲ ਜਿਹੜਾ ਕਿ ਇਧਰ ਕਿਚਨ ਆ ਰਾਈਟ ਸਾਈਡ ਤੇ, ਇਹਨੇ ਇਹ ਦਵਿੰਦਰ ਸਿੰਘ ਜੀ ਜੋ ਕਿ ਬਹੁਤ ਹੀ ਵਧੀਆ ਸ਼ੈਫ ਨੇ। ਅਜੇ ਤੱਕ ਤੇ ਇਹਨਾਂ ਕੋਲੋਂ ਸਵੇਰੇ ਅਸੀਂ ਬ੍ਰੇਕਫਾਸਟ ਹੀ ਕੀਤਾ ਵਾ। ਸੋ ਇਹ ਬੈਡਰੂਮ ਆ, ਥੱਲੇ ਟੋਟਲ 3 ਬੈਡਰੂਮ ਨੇ। ਇਹ ਗਰਾਊਂਡ ਫਲੋਰ ਤੇ ਆ ਬੈਡਰੂਮ ਆ, ਨਾਲ ਬਾਥਰੂਮ ਅਟੈਚਡ ਆ ਇਹਦੇ। ਤੇ ਇੱਥੋਂ ਵੀ ਜਿਹੜਾ ਵਿਊ ਆ ਬਹੁਤ ਵਧੀਆ ਵਿਊ ਆ ਬਾਹਰ ਦਾ, ਨੇਚਰ ਆ ਇਧਰੋਂ ਵੀ। ਇੱਥੇ ਲਿਵਿੰਗ ਰੂਮ ਦੇ ਨਾਲ ਵੀ ਬਾਥਰੂਮ ਜਿਹੜਾ ਕਿ ਡੋਰ ਦਿੱਤਾ ਹੋਇਆ। ਸੋ ਉੱਪਰ ਜਿਹੜਾ ਸੈਕੰਡ ਬੈਡਰੂਮ ਆ, ਸਮਾਨ ਮੇਰਾ ਜਿਹੜਾ ਕਿ ਪਹੁੰਚ ਚੁੱਕਾ ਇੱਥੇ। ਇਹਦੇ ਨਾਲ ਵੀ ਜਿਹੜਾ ਬਾਥਰੂਮ ਅਟੈਚਡ ਆ। ਇੱਥੇ ਵੀ ਉੱਪਰ ਵਾਲੇ ਵੀ ਇੰਨੇ ਖੁੱਲੇ ਨੇ ਤੇ ਥੱਲੇ ਵਾਲੇ ਬਾਥਰੂਮ ਜਿਹੜੇ ਕਿ ਇੰਨੇ ਹੀ ਖੁੱਲੇ ਡੁੱਲੇ ਨੇ। ਤੇ ਫੈਸਿਲਿਟੀਜ਼ ਪੂਰੀ ਆ, ਗੀਜ਼ਰ ਪਰਫੈਕਟ ਚੱਲਦਾ ਵਾ, ਪਾਣੀ ਜਿਹੜਾ ਕਿ ਗਰਮ ਪੂਰਾ ਸਹੀ ਹੁੰਦਾ। ਇੱਥੋਂ ਦਾ ਵਿਊ ਤੁਹਾਨੂੰ ਮੈਂ ਪ੍ਰੋਪਰ ਦਿਖਾਉਣਾ ਇਸ ਰੂਮ ਦਾ। ਇਸ ਬੈਡਰੂਮ ਦੇ ਨਾਲ ਜਿਹੜੀ ਉਹ ਬਾਲਕੋਨੀ ਆ, ਤੇ ਬਾਲਕੋਨੀ ਮੈਨੂੰ ਬਹੁਤ ਵਧੀਆ ਲੱਗੀ। ਬਹੁਤ ਕਿਉਂ ਵਧੀਆ ਲੱਗੀ? ਕਿਉਂਕਿ ਅਸੀਂ ਸੋਚਿਆ ਕਿ ਇੱਥੇ ਅਸੀਂ ਕਰਾਂਗੇ ਟ੍ਰੇਨਿੰਗ। ਇੱਥੇ ਸਾਡਾ ਜਿਮ ਦਾ ਸੈਟਅਪ ਲੱਗੂਗਾ ਸਾਰਾ। ਇਸ ਜਗ੍ਹਾ ਤੇ ਅਸੀਂ ਟ੍ਰੇਨਿੰਗ ਕਰਾਂਗੇ। ਤੇ ਗਾਇਸ ਕੱਲ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਇੱਥੋਂ ਦੇ ਲੋਕਲ ਪਿੰਡ, ਇੱਥੋਂ ਦੀ ਖੇਤੀ ਤੇ ਇੱਥੋਂ ਦੇ ਲੋਕਾਂ ਨੂੰ ਇੰਟਰੋਡਿਊਸ ਕਰਾਵਾਂਗੇ। ਜਿਹੜੇ ਸਾਨੂੰ ਵੀ ਮਿਲਣਗੇ ਉਹ ਤੁਹਾਨੂੰ ਵੀ ਇੰਟਰੋਡਿਊਸ ਕਰਾਵਾਂਗੇ। ਸੋ ਮੈਨੂੰ ਤੇ ਪ੍ਰੋਪਰਟੀ ਬਹੁਤ ਵਧੀਆ ਲੱਗੀ, ਵੀਰ ਮਨਜੀਤ ਸਿੰਘ ਨੂੰ ਵੀ ਬਹੁਤ ਵਧੀਆ ਲੱਗੀ ਜੋ ਕਿ ਮਨਜੀਤ ਸਿੰਘ ਕੈਮਰਾ ਆਪਰੇਟ ਕਰ ਰਹੇ ਨੇ ਇਸ ਟਾਈਮ। ਤੇ ਤੁਸੀਂ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਕਿ ਇਹ ਪ੍ਰੋਪਰਟੀ ਤੁਹਾਨੂੰ ਕਿਵੇਂ ਦੀ ਲੱਗੀ। ਹੁਣ ਆਪਾਂ ਜਾ ਰਹੇ ਹਾਂ ਗਰੋਸਰੀ ਦਾ ਸਮਾਨ ਲੈਣ, ਕਿਉਂਕਿ ਘਰ ਦੇ ਵਿੱਚ ਕੋਈ ਸਮਾਨ ਹੈ ਨਹੀਂ। ਆਪਾਂ ਆਪਣੇ ਸ਼ੈਫ ਦੇ ਨਾਲ ਜਾ ਕੇ ਸਮਾਨ ਲਿਆਵਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ, ਨਾਲੇ ਅਸੀਂ ਦੇਖਾਂਗੇ ਕਿ 1 ਮਹੀਨੇ ਦਾ ਸਾਡਾ ਕਿੰਨਾ ਬਜਟ ਬਣਦਾ। ਸਾਡਾ ਜਿਹੜਾ ਘਰ ਆ ਉਹ ਕਸੌਲੀ ਤੋਂ ਤਕਰੀਬਨ 15 ਕਿਲੋਮੀਟਰ ਦੂਰ ਆ। ਜਿਹੜੀ ਸ਼ਾਪਿੰਗ ਕਰਨ ਜਾਂਦੇ ਪਏ ਆ ਘਰ ਦਾ ਸਮਾਨ ਗਰੋਸਰੀ ਦਾ, ਉਹ ਅਸੀਂ ਜਾਂਦੇ ਪਏ ਆ ਧਰਮਪੁਰ। ਸੋ ਇੱਥੋਂ ਸਾਨੂੰ ਮੋਸਟਲੀ ਸਾਡਾ ਜਿਹੜਾ ਸਮਾਨ ਉਹ ਮਿਲ ਜਾਣਾ। ਤੇ ਦਵਿੰਦਰ ਜੀ ਜੋ ਸਾਡੇ ਸ਼ੈਫ ਨੇ ਉਹ ਦੱਸ ਰਹੇ ਨੇ ਕਿ ਸਾਨੂੰ ਕੀ ਕੀ ਚਾਹੀਦਾ ਹੈ। ਜ਼ਰੂਰੀ ਚੀਜ਼ਾਂ ਐਲਮੰਡ ਲਏ ਆ ਥੋੜੇ ਜਿਹੇ, ਤੇ ਚੀਆ ਸੀਡਸ ਲਏ ਨੇ। ਹਾਂ ਸਾਰਾ ਸਾਡਾ ਸਮਾਨ ਪੈਕ ਹੋ ਰਿਹਾ। ਔਰ ਜੀ 1 ਮਹੀਨੇ ਦੀ ਜਿਹੜੀ ਗਰੋਸਰੀ ਹੋਈ ਆ ਉਹ ਸਾਡਾ ਟੋਟਲ ਕਾਸਟ ਹੋਈ ਆ 7,318 ਰੁਪੀਸ ਓਨਲੀ। ਥੈਂਕ ਯੂ। ਹੁਣ ਆਪਾਂ ਚੱਲਦੇ ਹਾਂ ਵੈਜੀਟੇਬਲਸ ਵਾਸਤੇ, ਕੁਝ ਸਬਜ਼ੀਆਂ ਲੈ ਲਈਏ। ਲਓ ਜੀ ਸ਼ਾਪਿੰਗ ਸਾਡੀ ਹੋ ਗਈ ਆ, ਜੋ ਵੀ ਸਮਾਨ ਅਸੀਂ ਸਾਰਾ ਲਿਆਂਦਾ। ਦਵਿੰਦਰ ਜੀ ਕਿੰਨਾ ਟਾਈਮ ਲੱਗੂਗਾ ਜੇ ਤੁਸੀਂ ਕੁਝ ਕੁੱਕ ਕਰਦੇ ਸਾਡੇ? ਬਸ
1 ਘੰਟਾ ਨਹੀਂ, ਭੁੱਖ ਬਹੁਤ ਲੱਗੀ ਹੈ। ਪਹਿਲਾਂ ਮੈਂ ਚਾਹੁੰਦਾ ਥੋੜਾ ਸੈਲਡ ਕੁਝ ਬਣਾ ਲਿਆ ਜਾਵੇ। ਸ਼ਾਰਟ ਟਾਈਮ ਦੇ ਵਿੱਚ ਸੈਲਡ ਰੈਡੀ ਆ। ਡਿਨਰ ਸਾਡਾ ਹੋ ਗਿਆ ਤੇ ਮਨਜੀਤ ਸਿੰਘ ਨੇ ਜੋ 45 ਡੇਜ਼ ਦੇ ਚੈਲੰਜ ਦੇਣੇ ਨਾ, ਉਹਦਾ ਸਾਰਾ ਸਮਾਨ ਜਿਹੜਾ ਕਿ ਉਹ ਰੈਡੀ ਕੀਤਾ ਹੋਇਆ ਹੈ। ਮੇਰੇ ਵਾਸਤੇ ਵੀ ਉਹ ਸਰਪ੍ਰਾਈਜ਼ਿੰਗ ਆ ਤੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੀ ਸਮਾਨ ਦੀ ਜਿਹੜੀ ਕਿ ਤਿਆਰੀ ਕੀਤੀ ਹੈ ਮਨਜੀਤ ਸਿੰਘ ਨੇ ਤੇ ਕੀ ਸਮਾਨ ਆ ਜੋ ਕਿ ਦਿੱਲੀ ਤੋਂ ਗੱਡੀ ਲੋਡ ਹੋ ਕੇ ਆਈ ਆ। ਸੋ ਪਹਿਲਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇਹ ਸਮਾਨ ਕਿੱਦਾਂ ਦਾ ਤੇ ਕੀ ਕੁਝ ਹੋਣ ਲੱਗਾ। ਸੋ ਇਹ ਸਾਰੀ ਜਿਹੜੀ ਸਮਾਨ ਦੀ ਜਿਹੜੀ ਤਿਆਰੀ ਆ ਇਹ ਮਨਜੀਤ ਸਿੰਘ ਨੇ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਸਾਰਾ ਸਮਾਨ ਤੁਹਾਨੂੰ ਦੱਸ ਦਿੰਦੇ ਆ ਜੋ ਇਹ 45 ਡੇਜ਼ ਦੇ ਚੈਲੰਜ ਦੇ ਵਿੱਚ ਕੰਮ ਆਵੇਗਾ। ਇਹ ਜਿਮਨਾਸਟਿਕ ਰਿੰਗਸ ਹੈ ਜਿਹਦੇ ਨਾਲ ਅਸੀਂ ਪੁੱਲ ਅਪਸ ਕਰਾਂਗੇ, ਚਿਨ ਅਪਸ ਕਰਾਂਗੇ। ਓਕੇ, ਇਹਨੂੰ ਹੈਂਗਿੰਗ ਕਰਕੇ। ਇਹ ਆ ਜੀ ਸਾਡਾ ਗੱਤਕਾ ਟੈਲੈਂਟ ਹੰਟ ਦਾ ਲੋਗੋ, ਜਿਹੜਾ ਕਿ ਆਫੀਸ਼ੀਅਲੀ ਅਸੀਂ ਇਹ ਲਾਂਚ ਨਹੀਂ ਸੀ ਕੀਤਾ ਪਰ ਕਈ ਥਾਂ ਤੇ ਯੂਜ਼ ਜ਼ਰੂਰ ਕੀਤਾ, ਲਾਈਕ ਕੰਪੀਟੀਸ਼ਨ ਦੇ ਟੇਬਲ ਦੇ ਉੱਪਰ ਜਾਂ ਹੋਰ ਕਈ ਜਗ੍ਹਾ ਦੇ ਉੱਪਰ। ਵਿੰਗ ਚੂਨ ਡਮੀ ਟਰੀ ਤੇ ਹੈਂਗ ਹੁੰਦਾ ਹੈ, ਜਿਵੇਂ ਵੋਲ ਹੋ ਗਈ ਜਾਂ ਟਰੀ, ਉਹਦੇ ਉੱਤੇ ਹੈਂਗ ਹੋ ਕੇ ਅੱਛਾ ਫਿਰ ਇਹਦੇ ਨਾਲ ਪ੍ਰੈਕਟਿਸ। ਲੈਵਲ ਇੱਕ ਲੈਵਲ ਹੁੰਦਾ ਹੈ ਕਿ ਕਿਸੇ ਦੀ ਹਾਈਟ ਜ਼ਿਆਦਾ ਵੱਡੀ ਹੁੰਦੀ ਹੈ, ਕਿਸੇ ਦੀ ਹਾਈਟ ਛੋਟੀ ਹੁੰਦੀ ਹੈ। ਓਕੇ ਉਹਦੇ ਅਕੋਰਡਿੰਗ ਇਹਨੂੰ ਹੈਂਗ ਕਰਕੇ ਫਿਰ ਉਹਦੇ ਅਕੋਰਡਿੰਗ ਇਹਦੇ ਮੂਵਸ ਹੁੰਦੇ ਨੇ। ਆ ਤੁਸੀਂ ਸਮਝ ਹੀ ਗਏ ਹੋਣੇ ਆ ਜੋ ਤੀਰ ਕਮਾਨ ਦੇ ਨਾਲ ਆਪਾਂ ਹਿੱਟ ਕਰਨਾ ਉਹਦੇ ਟਾਰਗੇਟ ਨੇ। ਇਹ ਕੁਝ ਡੰਬਲਸ ਨੇ ਵਰਕਆਊਟ ਲਈ, ਫਿਟਨੈਸ ਟ੍ਰੇਨਿੰਗ ਲਈ। ਟੈਂਡੀਜ਼ ਨੇ, ਆ ਕੈਂਪ ਟ੍ਰਾਈਪੋਡ ਆ ਦੋ ਚੇਅਰਸ ਨੇ ਜਿਹੜੀਆਂ ਕਿ ਆਊਟਡੋਰ ਆਪਾਂ ਕਿਤੇ ਵੀ ਆਊਟਿੰਗ ਕਰਨੀ ਹੋ ਤੇ ਅਸੀਂ ਬੈਠ ਕੇ ਚਿਲ ਕਰ ਸਕਦੇ। ਸ਼ਸਤਰ ਨੇ ਕੁਝ ਜਿਹੜੇ ਆਪਾਂ ਯੂਜ਼ ਕਰਨੇ ਆ, ਬਰਸ਼ਾ ਵਾ, ਟ੍ਰਿਪਲ ਨਾਉਨ ਚੱਕ ਆ ਤੇ ਆ ਸਟੈਂਡ ਆ ਜਿਹਦੇ ਉੱਪਰ ਰੱਖ ਕੇ ਆਪਾਂ ਟਾਰਗੇਟ ਕਰਾਂਗੇ। ਪ੍ਰੋਟੀਨ ਵਗੈਰਾ ਆ ਵੇ ਪ੍ਰੋਟੀਨ ਇਹ ਮੇਰਾ ਵਾ, ਇਹ ਵੇ ਪ੍ਰੋਟੀਨ ਮਨਜੀਤ ਦਾ ਵਾ, ਪੀਨਟ ਬਟਰ ਦੋਨਾਂ ਨੇ ਅਸੀਂ ਲੈਣਾ। ਸੋ ਫਾਈਨਲੀ ਸਮਾਨ ਸਾਡੇ ਕੋਲ ਪਹੁੰਚ ਗਿਆ ਸਾਰਾ ਤੇ ਹੁਣ ਅਸੀਂ ਇਹਨੂੰ ਸਾਰਾ ਸੈਟਅਪ ਕਰਾਂਗੇ। ਹਾਲਾਂਕਿ ਕੁਝ ਸਮਾਨ ਅਜੇ ਬਾਹਰ ਵੀ ਪਿਆ ਵਾ, ਕੁਝ ਸਮਾਨ ਅਜੇ ਪੈਕ ਵੀ ਕੀਤਾ ਹੋਇਆ ਕਿਉਂਕਿ ਕੁਝ ਹੋਰ ਵੀ ਆ ਜਿਹੜੇ ਕਿ ਸਰਪ੍ਰਾਈਜ਼ ਆ ਤੁਹਾਡੇ ਵਾਸਤੇ। ਚੱਕਰ ਨੇ, ਕੁਝ ਸਟਾਰਸ ਨੇ, ਖੰਜਰ ਨੇ, ਬਹੁਤ ਐਸੀਆਂ ਚੀਜ਼ਾਂ ਜਿਹੜੀਆਂ ਕਿ ਮਨਜੀਤ ਸਿੰਘ ਨੇ ਰੈਡੀ ਕੀਤੀਆਂ ਵਾ ਚੈਲੰਜ ਲਈ ਤੇ ਮੇਰੇ ਵਾਸਤੇ ਵੀ ਬਹੁਤ ਕੁਝ ਸਿੱਖਣ ਨੂੰ ਮੈਨੂੰ ਖੁਦ ਆਪ ਮਿਲਣਾ ਇਸ 45 ਡੇਜ਼ ਦੇ ਚੈਲੰਜ ਦੇ ਵਿੱਚ। ਤੇ ਆਫ ਕੋਰਸ ਮੈਨੂੰ ਲੱਗਦਾ ਤੁਸੀਂ ਵੀ ਕੁਝ ਨਾ ਕੁਝ ਸਿੱਖੋਗੇ। ਮਨਜੀਤ ਸਿੰਘ ਨੂੰ ਵੀ ਮੈਂ ਚੈਲੰਜ ਕੁਝ ਦੇਣੇ ਆ, ਕੁਝ ਅਸੀਂ ਜੰਪਸ ਦੇ ਚੈਲੰਜ ਨੇ ਜਿਹੜੇ ਕਿ ਮਨਜੀਤ ਮੈਨੂੰ ਦਊਗਾ ਜਾਂ ਮੈਂ ਇਹਨੂੰ ਦਊਂਗਾ। ਸੋ ਕੰਪਿਊਟਰ ਐਂਡ ਟੇਬਲ ਸਾਡਾ ਬਾਹਰ ਪਿਆ ਹੋਇਆ, ਇਹਨੂੰ ਉੱਪਰ ਆਪਾਂ ਸੈਟਅਪ ਕਰਾਂਗੇ। ਜਦੋਂ ਸੈਟਅਪ ਸਾਡਾ ਹੋ ਗਿਆ ਫਿਰ ਅਸੀਂ ਤੁਹਾਨੂੰ ਸਾਰਾ ਸੈਟਅਪ ਜਿਹੜਾ ਇੱਕ ਵਾਰੀ ਦਿਖਾ ਦੇਵਾਂਗੇ। ਸੋ ਅੱਜ ਦੇ ਵਲੌਗ ਦੀ ਇੱਥੇ ਸਮਾਪਤੀ ਹੈ ਜੀ। ਕੱਲ੍ਹ ਨੂੰ ਨਵੇਂ ਵਲੌਗ ਵਿੱਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।